ਰਿਸ਼ਤੇਦਾਰ ਖਰੀਦਣ ਵਾਲਾ ਭਾਈ ਤੁਹਾਡੀ ਗਲੀ ਚ ਆ ਗਿਆ ਵਾ। ਜੇ ਕੋਈ ਆਪਣੇ ਰਿਸ਼ਤੇਦਾਰ ਵੇਚਣਾ ਚਾਹੁੰਦਾ ਤੇ ਭਾਈ ਨੂੰ ਵੇਚ ਸਕਦਾ। ਲੋਹੇ ਲਾਲਨ ਤੋਂ ਰਿਸ਼ਤੇਦਾਰ, ਅੱਡੀ ਵਾਲੀਆਂ ਜੁੱਤੀਆਂ ਤੋਂ ਰਿਸ਼ਤੇਦਾਰ, ਕਾਪੀ ਕਿਤਾਬਾਂ ਤੋਂ ਰਿਸ਼ਤੇਦਾਰ, ਕੰਗੀ ਵਾਲੇ ਵਾਲਾਂ ਤੋਂ ਰਿਸ਼ਤੇਦਾਰ, ਸੁੱਕੀਆਂ ਰੋਟੀਆਂ ਤੋਂ ਰਿਸ਼ਤੇਦਾਰ। ਆਜੋ ਜਲਦੀ ਆਜੋ। ਜੇ ਕੋਈ ਰਿਸ਼ਤੇਦਾਰ ਵੇਚ ਕੇ ਪਾਪੜ ਲੈਣਾ ਚਾਹੁੰਦਾ ਤੇ ਭਾਈ ਪਾਪੜ ਵੀ ਦੇ ਸਕਦਾ ਰਿਸ਼ਤੇਦਾਰਾਂ ਦੇ ਮੁੰਡੇ। ਹਾਂ ਭਾਈ ਮੈਂ ਰਿਸ਼ਤੇਦਾਰ ਵੇਚਣੇ ਆ ਯਾਰ। ਉਹ ਕਿੱਦਾਂ ਦੇ ਆ ਰਿਸ਼ਤੇਦਾਰ ਤੇਰੇ? ਓ ਯਾਰ ਉਹ ਲੜਦੇ ਬਹੁਤ ਆ। ਉਹ ਨਹੀਂ ਲੜਨ ਵਾਲੇ ਨਹੀਂ ਲੜੇ, ਅੱਗੇ ਲੜਨ ਵਾਲੇ ਮੈਂ ਬੋਰੇ ਚ ਪਾਈ ਫਿਰਦਾ ਵਾ। ਭਾਈ ਲੈ ਆ ਯਾਰ ਬਦਾਲਾ ਯਾਰ। ਜਾ ਲੈ ਕੇ ਆਪਣੇ ਰਿਸ਼ਤੇਦਾਰ। ਆਜੋ ਬੱਚਿਓ ਆਜੋ ਬਾਲੋ, ਰਿਸ਼ਤੇਦਾਰ ਖਰੀਦਣ ਵਾਲਾ ਆਇਆ ਏ। ਆਜੋ ਬੱਚਿਓ ਆਜੋ ਬਾਲੋ, ਰਿਸ਼ਤੇਦਾਰ ਖਰੀਦਣ ਵਾਲਾ ਆਇਆ ਏ। ਲੰਗੜੇ ਲੂਲੇ ਬਹਿਰੇ ਲਿਓ, ਸਾਰੇ ਰਿਸ਼ਤੇਦਾਰ ਖਰੀਦੂਗਾ। ਆਜੋ ਬੱਚਿਓ ਆਜੋ ਬਾਲੇ।